असी धादली होर एक सवाल पूछना चाहते हैं कि तुसी जेड़े समय नू कर रहे हो कि वह समा बहुत चंगा सी जदों कुड़ियां भरावां तो जड़ा आ जड़ा नीवी पा के रहिंदियां सी प्यो दे सामने बोलदियां नहीं सी। जे असी उस समय च रहिंदे तां बीबा जी तुहानू जिहड़ी आ गाउण दी जिहड़ी आ जे तुसी जिथे गा रहे हो ये तुहाडे कोल स्पेस नहीं सी होणी। पहली गल तो जिहड़े वो विरोध कर रहे हो आप अपनी वो जड़ियाँ उन्होंने सारे नंगेज़ में यूज़ कर रहे हैं कि ये नंगेज़ के रोकने की गल करते पर नंगेज़ दिखा के जड़ा आ उन्होंने रोकने की गल कर रहे हैं। तो सब तो वड्डा गायकां दे इतराज़ यही है कि वह नंगेज़ क्यों क्योंकि उन्होंने इतराज़ ठीक नहीं है कि सानू अपने आले दुआले इस तरह की कोई कुड़ी नहीं लभदी जिहड़ी इस तरह नंगेज परोस रही होवे। तो तुसी कुछ कुड़ियां दे सच नू पूरी दुनिया दीआं कुड़ियां दा सच बनाओगे। दूजी चीज़ फिर तुसी इस दे हवाले दे नाल तुसी किसे नू भी हक दे दोगे कि जे कोई तुहाडे अनुसार पहरावा नहीं पहनदा तो तुसी उहनूं कुट मार सकदे हो। किसान मोर्चे तो लैके बेअंत कौर लवप्रीत वाला केस जां हुण हाल ही दे विच जिहड़ा यूपी दे अंदर एक बच्चे दा मर्डर होया हैगा आ जां इस केस दे संबंध च वी तां सोशल मीडिया दे उत्ते एक ट्रॉल आर्मी बैठी आ जिहड़े किसी विचार दे नाल जे सहमत नहीं हुंदे तां उह जिद्दां ट्रॉलिंग दा मतलब आ किसी दा पिछा करना तां उह सारे जिद्दां एक तरह किसी दा पिछा करदे आ ते अटैक करदे आ। उन्होंने बीबा ने जड़ा हैगा आ माई भागो होर का जिक्र किया तो जदों माई भागो उस समय के अंदर जदों लड़कियों ये अधिकार ही नहीं सी हैगा समाज के अपनी देहली तो पैर बाहर रखन का तो उस समय माई भागो घोड़े से चढ़ के जड़ा आ वह वंगार के जाती है तो यहोजे लोग उन्होंने राज भी लाजमी खड़े हो। देखो एक तो इस गीत ने फैमिनिज्म बहुत ही हल्के पद्धर पर लिया के दिखाया कि जिवें फैमिनिज्म का मतलब आ नंगे होके फिरन की वकालत करनी कुड़ियां दे नंगे होके फिरन की वकालत करनी तो फैमिनिज्म ये नहीं है। फैमिनिज्म इस समाज के अंदर औरतों को एक बराबर के मनुख का दर्जा दवाने लिए संघर्ष कर यह फैमिनिज्म ने जे अज आह बीबी गा रहे आ सिमरन कौर तो ये भी उन्होंने फैमिनिस्टा का धन्यवाद करना चाहिए। इस तरह जिहड़ियां कुड़ियां लड़कियां के हक च आ के खड़दियां तो उन्होंने जदों फैमिनिस्ट करके एक तरह ने यह दिखाया जाता भी ये गाल आ असी नहीं मानते ये गाल आ। फैमिनिस्ट अपने समय के अंदर जे असी देखना हो माई भागो बहुत वड्डी फैमिनिस्ट सी उस तरह के गीत बनाउंदे आ तां कि साढ़े वह गीत वध चले वध उन्होंने अपनी कमाई ना मतलब आ व्यू ना मतलब आ। तो जिहड़ा इस गीत दे विच भी होया वह बहुत साफ सानू समझ आउंदा कि इहदे विच भी जिहड़ा आ उन्होंने अपनी कमाई दे नाल मतलब आ नहीं तो फिर जे असी धादली के पिछले गीतों में चक के देखिए तो वह हथियारों नू प्रमोट करदे आ अपने गीतों के वह जिहड़ा एक उन्हां दा गीत आ उहदे विच उह सारे आम इन्ने हथियार ले फिरदे दूसरे पासे उह कहिंदे कुड़ियां नू भी बेचारियां बन के रहो तो असी उन्होंने कहने कि फिर तुसी जे कुड़ियां बेचारियां बन के रहणगे तुसी आप तां बंदूक चक्की फिरदे। दुनिया देख रहे सारे दर्शकों का स्वागत है मैं साहिल। पिछले दिन यूट्यूब पर एक नवा गीत आया गीत का नाम है लहू की आवाज़। सिमरन कौर धांदली होर ने गीत लिखिया भी और गाया भी गीत दिनों में ही वायरल हो गया और इस गीत को लेके एक बहस भी सोशल मीडिया से छिड़ पई है कि यह गीत चंगा है माड़ा है ये फैमिनिज्म बारे गल की गई है औरतों के किरदार बारे गल की गई है। सो साडे नाल ने अमनदीप कौर जी इस्त्री जागृति मंच चो तुसीं गीत सुनिया भी है जी और ये बारे एक पोस्ट भी पाई पहले तो भी ये सानू दसो भी तुसीं जदों ये गीत सुनिया जिवें सोशल मीडिया से भी लोग दो धड़ां विच वंडे हुए ने तुहाडा इस गीत बारे पहला रिएक्शन की सीगा सुनन ते। जदों असी सोशल मीडिया से देख रहे थे कि गीत बहुत चर्चा दे विच हैगा आ ते बहुत सारे लोग उहदे ते गल कर रहे ने कि यह औरत विरोधी आ जां ये औरतों लई बहुत चंगा आ सिक्ख्या दे रहा आ तां सानू भी लग्या कि गीत सुनना चाहिए कि सुनीए तो सही क्योंकि असी पंजाब दे अंदर लच्चर गायकी दे खिलाफ एक जड़ी आ लंबी संघर्ष किया जिहदे चों साडियां कुछ मंगा सीगियां कि इस तरह की जड़ी गायकी आ जड़ी औरत नू एक ऑबजैक्ट की तरह पेश करती आ इह गायकी जड़ी आ बंद होनी चाहीदी आ कोई सेंसर बोर्ड होना चाहीदा जिहदे राही जड़ी आ इहदे जो वीडियोज़ ने जां इह गीत ने इह उस दे राही भी पास होने चाहीदे आ। तो जदों सानू लग्या कि यह गीत सुनिया जाए तो जदों असी गीत सुनिया तो उस चों सानू लग्या कि यह गीत
लड़कियां नू आधार बना के लड़कियां नू टारगेट किया गया है कि जिस तरह असी देख रहे हैं कि विक्टम नू ही एक तरह के नाल दोषी बना के पेश करना यह गीत दे विच जिहड़ा आया इहदे तीन फेज ने इस गीत दे जे असी इहनू देखदे हां इस गीत दे पहले फेज विच उह एक पुराने जगीरू समाज की पूरी तरह जिहड़ा पैट्रीआरकल चेन्स दे नाल जिहड़ियां साडियां औरतां जकड़ियां होईयां सीगियां उस समाज की गल करदे आ उस तो बाद एक खास तरह की दुनिया जिन्हों असी पोर्नोग्राफी की दुनिया कहने उन्हां लड़कियां दे जिहड़े वीडियोज़ दा हवाला दे के उन्हों टोटल कुड़ियां दा सच दिखाया जांदा ते इहदे राहीं ही फैमनिज़म नूं जिहड़ा आ एक तरह दे नाल गाल कढ़ी जांदी आ कि फैमनिज़म जिहड़ियां फैमनिस्ट ने उह जिस तरह नंगे होण दी जिहड़ी आ प्रमोशन करदियां ते जिहड़ा इस गीत दा सब तो लास्ट वाला हैगा आ कि उहदे विच जिहड़ा साडियां पुरानियां जिहड़ियां आगू सी हिस्टरी दे विच चाहे उह माई भागो आ माता गुजरी जी ने माता जिंद कौर आ माता राज कौर आ उन्हां दा जिहड़ा एक तरह दे नाल उन्हां दा शैल्टर लै के जिहड़ा आ लड़कियां दे उत्ते अटैक किया गया आ जिस करके लास्ट दे विच वी जिद्दां उह वी इह रीलां बणाउंदियां ते जनता स्वाद लैंदी आ जिहड़ी जनता उन्हां नूं देख रही आ जिहड़ी जनता जां जिहड़ा पिछे बणाउण वाला आ ਉਹ ਉਸ ਦੇ ਵਿੱਚੋਂ ਗਾਇਬ ਆ ਜਿਹੜਾ ਓਬਜੈਕਟ ਆ ਉਹ ਦਿਖ ਰਿਹਾ ਅਤੇ ਓਬਜੈਕਟ ਨੂੰ ਟਾਰਗੇਟ ਕੀਤਾ ਜਾਂਦਾ ਜਿਸ 'ਚੋਂ ਸਾਨੂੰ ਲੱਗਿਆ ਕਿ ਇਹ ਗੀਤ ਬਿਲਕੁਲ ਇੱਕ ਤਰ੍ਹਾਂ ਦੇ ਨਾਲ ਸਭ ਤੋਂ ਵੱਡਾ ਇਤਰਾਜ਼ ਇਹੀ ਸੀਗਾ ਕਿ ਸਮਾਜ ਦੇ ਵਿੱਚ ਇਹਨਾਂ ਸਾਰੀਆਂ ਜਿਹੜੀਆਂ ਵੀ ਕੁਰੀਤੀਆਂ ਨੇ ਉਹਦਾ ਸ਼ਿਕਾਰ ਔਰਤਾਂ ਨੇ ਔਰ ਇਹ ਗੱਲ ਪਹਿਲਾਂ ਕਹੇਗੀ ਵੀ ਇਹ ਗੀਤ ਔਰਤਾਂ ਦੇ ਪੱਖ ਵਿੱਚ ਆ ਪਰ ਇਹ ਬਿਲਕੁਲ ਉਲਟਾ ਕਿ ਇਹ ਗੀਤ ਔਰਤਾਂ ਦੇ ਵਿਰੋਧ ਵਿੱਚ ਜਾਂਦਾ ਔਰਤਾਂ ਹੀ ਵਿਕਟਿਮ ਨੇ ਔਰ ਔਰਤਾਂ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਬਿਲਕੁਲ ਇਸ ਗੀਤ ਦਾ ਜਿਹੜਾ ਵੱਡਾ ਹੈਗਾ ਕਿ ਔਰਤਾਂ ਵਿਕਟਿਮ ਹੋ ਕੇ ਮੰਨ ਲਓ ਪੂੰਜੀਵਾਦ ਜਿਹੜਾ ਆ ਜਾਂ ਜਿਹੜੀ ਇੱਕ ਪੋਰਨੋਗ੍ਰਾਫੀ ਦੀ ਦੁਨੀਆ ਉਹ ਸਾਡੀਆਂ ਲੜਕੀਆਂ ਨੂੰ ਇੱਕ ਸੈਕਸ ਆਬਜੈਕਟ ਦੀ ਤਰ੍ਹਾਂ ਯੂਜ਼ ਕਰਦੀ ਆ ਤੁਸੀਂ ਉਸ ਸੈਕਸ ਆਬਜੈਕਟ ਨੂੰ ਜਿਹੜਾ ਆ ਪਹਿਲੀ ਗੱਲ ਤਾਂ ਜਿਹੜੇ ਉਹ ਵਿਰੋਧ ਕਰ ਰਹੇ ਹੋ ਆਪ ਆਪਣੀ ਉਹਦੇ ਵਿੱਚ ਜਿਹੜੀਆਂ ਉਹਨਾਂ ਉਸ ਸਾਰੇ ਨੰਗੇਜ਼ ਨੂੰ ਯੂਜ਼ ਕਰ ਰਹੇ ਹੈਗੇ ਆ ਕਿ ਇਹ ਨੰਗੇਜ਼ ਤੇ ਰੋਕਣ ਦੀ ਗੱਲ ਕਰਦੇ ਆ ਪਰ ਉਹ ਨੰਗੇਜ਼ ਦਿਖਾ ਕੇ ਜਿਹੜਾ ਆ ਉਹਨੂੰ ਰੋਕਣ ਦੀ ਗੱਲ ਕਰ ਰਹੇ ਆ ਤਾਂ ਇਹ ਸਾਡਾ ਇਤਰਾਜ਼ ਆ ਕਿ ਇਹ ਜਿਹੜੀਆਂ ਲੜਕੀਆਂ ਕੋਈ ਇਸ ਖੇਤਰ ਦੇ ਵਿੱਚ ਚੁਆਇਸ ਬਾਈ ਚੁਆਇਸ ਨਹੀਂ ਜਾਂਦਾ ਤਾਂ ਤੁਸੀਂ ਜਿਹੜੇ ਉਹ ਬਣਾਉਣ ਵਾਲੇ ਆ ਜੇ ਤੁਸੀਂ ਵਿਜ਼ੂਅਲ ਬਾਰੇ ਪੜ੍ਹੋ ਤਾਂ ਵਿਜ਼ੂਅਲ 'ਚ ਇੱਕ ਬੜੀ ਸਾਫ਼ ਚੀਜ਼ ਆ ਕਿ ਉਹ ਮੇਲ ਗੇਜ ਦੇ ਅਕੋਰਡਿੰਗ ਬਣਾਇਆ ਜਾਂਦਾ ਕਿ ਮੇਲ ਤੱਕੜੀ ਨੂੰ ਕਿਸ ਤਰ੍ਹਾਂ ਦੀ ਚੀਜ਼ ਪਸੰਦ ਆ ਜਦੋਂ ਅਸੀਂ ਗੀਤਾਂ ਦੇ ਵੀਡੀਓਜ਼ ਦੇਖਦੇ ਹਾਂ ਉਹਦੇ ਵਿੱਚ ਔਰਤ ਦੇ ਕਿਹੜੇ ਹਿੱਸਿਆਂ ਦੇ ਬਾਡੀ ਦੇ ਉੱਤੇ ਫੋਕਸ ਕਰਨਾ ਆ ਇਹ ਬਿਲਕੁਲ ਉਹ ਸਾਰੇ ਕਾਸੇ ਨੂੰ ਸਿਖਾਇਆ ਜਾਂਦਾ ਆ ਅਤੇ ਉਹਨੂੰ ਬਣਾਉਣ ਵਾਲੇ ਜਿੰਨੇ ਵੀ ਆ ਪ੍ਰੋਡਿਊਸਰ ਡਾਇਰੈਕਟਰ ਤੋਂ ਲੈ ਕੇ ਉਹ ਸਾਰੇ ਮਰਦ ਨੇ ਪਰ ਇੱਥੇ ਟਾਰਗੇਟ ਸਿਰਫ ਔਰਤ ਨੂੰ ਕੀਤਾ ਜਾ ਰਿਹਾ ਉਹਨਾਂ ਪ੍ਰੋਡਿਊਸਰ ਡਾਇਰੈਕਟਰ ਦਾ ਕੋਈ ਜ਼ਿਕਰ ਨਹੀਂ ਉਹਨਾਂ ਦੇ ਉੱਤੇ ਕੋਈ ਅਟੈਕ ਨਹੀਂ ਉਸ ਸਿਸਟਮ ਤੇ ਕੋਈ ਅਟੈਕ ਨਹੀਂ ਬਲਕਿ ਜਿਹੜਾ ਵਿਕਟਮ ਆ ਉਹਨੂੰ ਅਟੈਕ ਕਰਕੇ ਬਲਕਿ ਉਹ ਇਸ ਕਿਸਮ ਦਾ ਅਟੈਕ ਆ ਕਿ ਜੇ ਤੂੰ ਇਹ ਨਹੀਂ ਹਟੇਂਗੀ ਤਾਂ ਮੈਂ ਤੈਨੂੰ ਦੱਸੂਗੀ ਕਿ ਇਹ ਮੈਂ ਠੇਕੇਦਾਰ ਹਾਂ ਮੈਂ ਠੇਕਾ ਲਿਆ ਹੋਇਆ ਅਤੇ ਮੈਂ ਤੁਹਾਨੂੰ ਦੱਸੂਗੀ ਕਿ ਕਿਸ ਤਰ੍ਹਾਂ ਦਾ ਜਿਹੜਾ ਆ ਤੁਸੀਂ ਕਰੋਗੇ ਵੀਡੀਓਜ਼ ਜਿਹੜਾ ਸਾਡਾ ਇਤਰਾਜ਼ ਸੀ ਦੂਸਰਾ ਜਿਹੜੀਆਂ ਫਿਊਡਲ ਵੈਲਿਊਜ਼ ਦੇ ਵਿੱਚ ਉਹ ਜਾਣ ਦੀ ਗੱਲ ਕਰਦੇ ਆ ਤਾਂ ਅਸੀਂ ਧਾਦਲੀ ਹੋਰਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਸਮੇਂ ਨੂੰ ਕਰ ਰਹੇ ਹੋ ਕਿ ਉਹ ਸਮਾਂ ਬਹੁਤ ਚੰਗਾ ਸੀ ਜਦੋਂ ਕੁੜੀਆਂ ਭਰਾਵਾਂ ਤੋਂ ਜਿਹੜਾ ਆ ਜਿਹੜਾ ਨੀਵੀਂ ਪਾ ਕੇ ਰਹਿੰਦੀਆਂ ਸੀ ਪਿਓ ਦੇ ਸਾਹਮਣੇ ਬੋਲਦੀਆਂ ਨਹੀਂ ਸੀ ਜੇ ਅਸੀਂ ਉਸੇ ਸਮੇਂ 'ਚ ਰਹਿੰਦੇ ਤਾਂ ਬੀਬਾ ਜੀ ਤੁਹਾਨੂੰ ਜਿਹੜੀ ਆ ਗਾਉਣ ਦੀ ਜਿਹੜੀ ਆ ਜੇ ਤੁਸੀਂ ਜਿੱਥੇ ਗਾ ਰਹੇ ਹੋ ਇਹ ਤੁਹਾਡੇ ਕੋਲ ਸਪੇਸ ਨਹੀਂ ਸੀ ਹੋਣੀ ਇਸ ਕਰਕੇ ਸਾਨੂੰ ਐਂ ਲੱਗਦਾ ਕਿ ਇਹ ਇੱਕ ਤਰ੍ਹਾਂ ਦੇ ਨਾਲ ਔਰਤਾਂ ਦੇ ਜਿਹੜੀ ਨੰਗੇਜ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ ਕਿਉਂਕਿ ਸਭ ਤੋਂ ਵੱਡਾ ਗਾਇਕਾਂ ਦਾ ਜਿਹਨਾਂ ਨੇ ਉਹ ਗੀਤ ਲਿਖਿਆ ਵੀ ਆ ਸਿਮਰਨ ਕੌਰ ਹੋਣਾ ਨੇ ਸਭ ਤੋਂ ਵੱਡਾ ਇਤਰਾਜ਼ ਉਹਨਾਂ ਦਾ ਗੀਤ ਦੇ ਵਿੱਚ ਜਿਹੜਾ ਇਹੀ ਆ ਕਿ ਜਿਵੇਂ ਸ਼ੁਰੂ 'ਚ ਕਹਿੰਦਾ ਕਿ ਮੈਂ ਇੱਕ ਸੁਪਨਾ ਵੇਖਿਆ ਜਿਹਦੇ ਵਿੱਚ ਕਿ ਔਰਤਾਂ ਨੇ ਜਿਹੜਾ ਉਹ ਕੱਪੜੇ ਪੁਰਾਣਾ ਪਹਿਰਾਵਾ ਪਾਇਆ ਹੋਇਆ ਸੀ ਉਹਦਾ ਦੇ ਵਿਜ਼ੂਅਲ ਵੀ ਆਉਂਦੇ ਆ ਵੀਡੀਓ ਦੇ ਵਿੱਚ ਔਰ ਸੁਪਨਾ ਟੁੱਟ ਜਾਂਦਾ ਔਰ ਉਸ ਤੋਂ ਬਾਅਦ ਜਿਹੜੇ ਆ ਇਸ ਤਰ੍ਹਾਂ ਦੇ ਸੀਨ ਆਉਂਦੇ ਆ ਜਿਹੜੇ ਕਿ ਵੇਖੇ ਨਹੀਂ ਜਾ ਸਕਦੇ ਜਿਹੜਾ ਅਸ਼ਲੀਲ ਜਿਹੜਾ ਆਪਾਂ ਨੂੰ ਬਹੁਤ ਸਾਰਾ ਕੰਟੈਂਟ ਜਿਹੜਾ ਅੱਜ ਕੱਲ੍ਹ ਨੈੱਟ 'ਤੇ ਆਮ ਹੀ ਜਿਹੜਾ ਵੇਖਣ ਨੂੰ ਮਿਲ ਜਾਂਦਾ ਤਾਂ ਸਭ ਤੋਂ ਵੱਡਾ ਗਾਇਕਾਂ ਦਾ ਇਤਰਾਜ਼ ਇਹੀ ਆ ਕਿ ਉਹ ਨੰਗੇਜ਼ ਕਿਉਂ ਤਾਂ ਕੀ ਉਹਨਾਂ ਦਾ ਇਤਰਾਜ਼ ਠੀਕ ਨਹੀਂ ਹੈ ਨਹੀਂ ਉਹਨਾਂ ਦਾ ਇਤਰਾਜ਼ ਨੰਗੇਜ਼ ਦਾ ਇਤਰਾਜ਼ ਕਰਨਾ ਤੁਸੀਂ ਕਰੋ ਤੁਸੀਂ ਉਸ ਪ੍ਰਬੰਧ ਦੇ ਉੱਤੇ ਜਿਹੜਾ ਆ ਇਤਰਾਜ਼ ਕਰੋ ਜਿਹੜਾ ਪ੍ਰਬੰਧ ਉਸ ਨੰਗੇਜ਼ ਨੂੰ ਪ੍ਰਮੋਟ ਕਰ ਰਿਹਾ ਉਹ ਰੀਲਾਂ ਨੂੰ ਬਣਾ ਰਿਹਾ ਪਿਛਲੇ ਦਿਨੀ ਬੰਬੇ ਦੇ ਅੰਦਰ ਜਿਹੜਾ ਉਹ ਸ਼ਿਲਪਾ ਸ਼ੈਟੀ ਦਾ ਹਸਬੈਂਡ ਆ ਕੁੰਦਰਾ ਉਹਨੂੰ ਅਰੈਸਟ ਕੀਤਾ ਗਿਆ ਇਸ ਵੀਡੀਓਜ਼ ਨੂੰ ਬਣਾਉਣ ਦੇ ਲਈ ਤਾਂ ਉੱਥੇ ਅਸੀਂ ਕਹੀਏ ਕਿ ਉਹ ਲੜਕੀਆਂ ਜ਼ਿੰਮੇਵਾਰ ਨੇ ਇਕੱਲੀਆਂ
ਅਸੀਂ ਕਹਿੰਦੇ ਕਿ ਠੀਕ ਆ ਜੀ ਉਹ ਜ਼ਿੰਮੇਵਾਰ ਨੇ, ਜਿਹੜੇ ਹੋਰ ਉਹਦੇ ਵਿੱਚ ਜ਼ਿੰਮੇਵਾਰ ਨੇ ਤੁਸੀਂ ਉਹਨਾਂ ਨੂੰ ਤਾਂ ਬਾਹਰ ਛੱਡ ਦਿੰਦੇ ਹੋ। ਨੰਗੇਜ਼ ਕਿਸੇ ਤਰੀਕੇ ਦੇ ਨਾਲ ਵੀ ਜਸਟੀਫਾਈ ਨਹੀਂ, ਜਿਹੜਾ ਇੱਕ ਖਾਸ ਹਿੱਤਾਂ ਦੇ ਵਾਸਤੇ ਬਣਾਇਆ ਜਾਂਦੀਆਂ ਵੀਡੀਓਜ਼ ਨੇ। ਪੋਰਨੋਗ੍ਰਾਫੀ ਬੈਨ ਹੋਣੀ ਚਾਹੀਦੀ ਆ, ਅਸੀਂ ਇਹ ਡਿਮਾਂਡ ਕਰਦੇ ਹਾਂ ਬਿਲਕੁਲ, ਕਿ ਇਹ ਪੋਰਨੋਗ੍ਰਾਫੀ ਦਾ ਸਾਡੇ ਸਮਾਜ 'ਚ ਕੀ ਕੰਮ ਆ, ਇਹ ਕਾਹਦੇ ਲਈ ਬਣਾਈ ਜਾਂਦੀ ਆ, ਇਹਨੇ ਸਾਡੇ ਬੱਚਿਆਂ ਨੂੰ ਸਾਡੇ ਆਲੇ ਦੁਆਲੇ ਦੀ ਨਸਲਾਂ ਨੂੰ ਖਤਮ ਕਰ ਰਹੀ ਆ, ਸਾਡੇ ਬੱਚਿਆਂ ਕੋਲ ਜਿਹੜਾ ਆ ਉਹ ਉਹਨਾਂ ਦੀ ਜਿਹੜੀ ਮਾਨਸਿਕ ਤੌਰ 'ਤੇ ਉਹਨਾਂ ਨੂੰ ਬਿਮਾਰ ਕਰ ਰਹੀ ਆ, ਇਹ ਬੰਦ ਹੋਣੀ ਚਾਹੀਦੀ ਆ। ਪਰ ਕੀ ਸਾਡਾ ਸਵਾਲ ਸਿਰਫ ਇੱਥੋਂ ਆ ਕਿ ਕੀ ਇਸ ਦੇ ਵਾਸਤੇ ਇਹ ਕੁਛ ਗਿਣਤੀ ਦਾ ਸੱਚ ਆ, ਕੁਛ ਗਿਣਤੀ ਦੀਆਂ ਕੁੜੀਆਂ ਦਾ ਸੱਚ ਆ, ਕੀ ਤੁਸੀਂ ਇਸ ਕੁਛ ਗਿਣਤੀ ਦੀਆਂ ਕੁੜੀਆਂ ਦਾ ਸੱਚ ਸਮੂਹ ਕੁੜੀਆਂ ਦਾ ਸੱਚ ਬਣਾ ਕੇ ਪੇਸ਼ ਕਰੋਗੇ, ਜਿਹੜੀਆਂ ਲੜਕੀਆਂ ਅੱਜ ਸਾਡੇ ਸਮਾਜ ਦੇ ਅੰਦਰ ਜਿਨ੍ਹਾਂ ਨੂੰ ਸਮਾਜ ਵਿੱਚ ਅੱਜ ਵੀ ਉਹ ਸਕੂਲ ਤੱਕ ਨਹੀਂ ਪਹੁੰਚ ਪਾਉਂਦੀਆਂ, ਉਹ ਆਪਣੇ ਘਰਦਿਆਂ ਦੇ ਨਾਲ ਸਟਰਗਲ ਕਰਕੇ ਸਮਾਜ ਦੇ ਨਾਲ ਸਟਰਗਲ ਕਰਕੇ ਪੜ੍ਹਨ ਜਾ ਰਹੀਆਂ ਨੇ, ਬਹੁਤ ਸਾਰੇ ਪਿੰਡਾਂ ਦੇ ਅੰਦਰ ਬੱਸਾਂ ਨਹੀਂ ਆਉਂਦੀਆਂ, ਉਹ ਤੁਰ ਕੇ ਆਪਣੇ ਪਿੰਡ ਤੋਂ ਕਈ ਵਾਰੀ 2-2 ਕਿਲੋਮੀਟਰ ਤੁਰ ਕੇ ਫਿਰ ਉਹਨਾਂ ਨੂੰ ਬੱਸ ਮਿਲਦੀ ਆ। ਭਾਰਤ ਦੀ ਵੱਡੀ ਗਿਣਤੀ ਜਿਹੜੀ ਉਹ ਪੇਂਡੂ ਆਬਾਦੀ ਉਹਦੀ ਹੀ ਸੱਚਾਈ ਹੈ ਬਿਲਕੁਲ। ਅਤੇ ਇਸੇ ਤਰ੍ਹਾਂ ਦੇ ਨਾਲ ਬਹੁਤ ਸਾਰੀਆਂ ਸਾਡੀਆਂ ਦਲਿਤ ਔਰਤਾਂ ਨੇ ਜਿਹੜੀਆਂ ਖੇਤਾਂ ਦੇ ਅੰਦਰ ਕੰਮ ਕਰਦੀਆਂ, ਜਿਨ੍ਹਾਂ ਕੋਲ ਆਪਣੀ ਜ਼ਮੀਨ ਨਹੀਂ, ਜਿਹੜੀਆਂ ਬਗਾਨੀਆਂ ਵੱਟਾਂ ਦੇ ਉੱਤੇ ਜਿਹੜਾ ਆ ਉਹਨਾਂ ਨੂੰ ਜਾਣਾ ਪੈਂਦਾ ਆ, ਸਰੀਰਕ ਸ਼ੋਸ਼ਣ ਦਾ ਸ਼ਿਕਾਰ ਹੋਣਾ ਪੈਂਦਾ। ਤਾਂ ਸਾਡਾ ਸਵਾਲ ਇਹ ਆ ਕਿ ਸਾਨੂੰ ਆਪਣੇ ਆਲੇ ਦੁਆਲੇ ਇਸ ਤਰ੍ਹਾਂ ਦੀ ਕੋਈ ਕੁੜੀ ਨਹੀਂ ਲੱਭਦੀ ਜਿਹੜੀ ਇਸ ਤਰ੍ਹਾਂ ਨੰਗੇਜ਼ ਪਰੋਸ ਰਹੀ ਹੋਵੇ, ਤਾਂ ਤੁਸੀਂ ਕੁਛ ਕੁੜੀਆਂ ਦੇ ਸੱਚ ਨੂੰ ਪੂਰੀ ਦੁਨੀਆ ਦੀਆਂ ਕੁੜੀਆਂ ਦਾ ਸੱਚ ਬਣਾਓਗੇ? ਦੂਜੀ ਚੀਜ਼, ਫਿਰ ਤੁਸੀਂ ਇਸ ਦੇ ਹਵਾਲੇ ਦੇ ਨਾਲ ਤੁਸੀਂ ਕਿਸੇ ਨੂੰ ਵੀ ਹੱਕ ਦੇ ਦੋਗੇ ਕਿ ਜੇ ਕੋਈ ਤੁਹਾਡੇ ਅਨੁਸਾਰ ਪਹਿਰਾਵਾ ਨਹੀਂ ਪਹਿਨਦਾ ਤਾਂ ਤੁਸੀਂ ਉਹਨੂੰ ਕੁੱਟ ਮਾਰ ਸਕਦੇ ਹੋ। ਤੁਸੀਂ ਫੇਸਬੁੱਕ 'ਤੇ ਇੱਕ ਪੋਸਟ ਵੀ ਪਾਈ ਜਿਹਦੇ ਵਿੱਚ ਤੁਸੀਂ ਇਸ ਗੀਤ ਨੂੰ ਬੈਨ ਕਰਨ ਦੀ ਮੰਗ ਵੀ ਕੀਤੀ, ਔਰ ਉਸ 'ਤੇ ਬਹੁਤ ਜ਼ਿਆਦਾ ਟ੍ਰੋਲਿੰਗ ਵੀ ਹੋਈ, ਬਹੁਤ ਜ਼ਿਆਦਾ ਗਾਲੀ ਗਲੋਚ ਕਮੈਂਟਾਂ ਵਿੱਚ ਵੇਖਣ ਨੂੰ ਮਿਲਿਆ। ਤਾਂ ਇਹ ਉਹ ਕੌਣ ਲੋਕ ਨੇ ਜਿਹੜੇ ਇਸ ਤਰੀਕੇ ਨਾਲ ਜਿਹੜੀ ਉਹ ਸ਼ਬਦਾਵਲੀ ਵਰਤਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਦੇਖੋ, ਇਸ ਦੇ ਵਿੱਚ ਸਾਹਿਲ ਜੀ ਦੋ ਚੀਜ਼ਾਂ ਨੇ। ਪਿਛਲੇ ਸਮੇਂ ਤੋਂ ਜਦੋਂ ਤੋਂ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਦੇਖ ਰਹੇ ਹਾਂ, ਕਿਸਾਨ ਮੋਰਚੇ ਤੋਂ ਲੈ ਕੇ ਬੇਅੰਤ ਕੌਰ ਲਵਪ੍ਰੀਤਾ ਲਾ ਕੇਸ, ਜਾਂ ਹੁਣ ਹਾਲ ਹੀ ਦੇ ਵਿੱਚ ਜਿਹੜਾ ਯੂਪੀ ਦੇ ਅੰਦਰ ਇੱਕ ਬੱਚੇ ਦਾ ਮਰਡਰ ਹੋਇਆ ਹੈਗਾ ਆ, ਜਾਂ ਇਸ ਕੇਸ ਦੇ ਸੰਬੰਧ 'ਚ ਵੀ, ਤਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਟ੍ਰੋਲ ਆਰਮੀ ਬੈਠੀ ਆ, ਜਿਹੜੇ ਕਿਸੇ ਵਿਚਾਰ ਦੇ ਨਾਲ ਜੇ ਸਹਿਮਤ ਨਹੀਂ ਹੁੰਦੇ ਤਾਂ ਉਹ, ਜਿੱਦਾਂ ਟ੍ਰੋਲਿੰਗ ਦਾ ਮਤਲਬ ਆ ਕਿਸੇ ਦਾ ਪਿੱਛਾ ਕਰਨਾ, ਤਾਂ ਉਹ ਸਾਰੇ ਜਿੱਦਾਂ ਇੱਕ ਤਰ੍ਹਾਂ ਕਿਸੇ ਦਾ ਪਿੱਛਾ ਕਰਦੇ ਆ ਅਤੇ ਅਟੈਕ ਕਰਦੇ ਆ, ਇਸ ਤਰ੍ਹਾਂ ਦੀ ਇੱਕ ਟ੍ਰੋਲ ਆਰਮੀ ਆ। ਇਹ ਕੇਸ ਦੇ ਵਿੱਚ ਵੀ ਜਦੋਂ ਅਸੀਂ ਇਹ ਪੋਸਟ ਪਾਈ ਤਾਂ ਅਸੀਂ ਇਹ ਨਹੀਂ ਸੀ ਸੋਚਿਆ ਕਿ ਇਹਦੇ ਉੱਤੇ ਇਸ ਕਿਸਮ ਦਾ ਕੋਈ ਰਿਐਕਸ਼ਨ ਆਊਗਾ, ਕਿਉਂਕਿ ਪੰਜਾਬ ਦੇ ਅੰਦਰ ਜਦੋਂ ਅਸੀਂ ਵਲਗਰ ਸਿੰਗਿੰਗ ਦੇ ਖਿਲਾਫ ਆਵਾਜ਼ ਚੱਕੀ, ਹਨੀ ਸਿੰਘ ਦਿਲਜੀਤ ਵਰਗਿਆਂ ਦੇ ਘਰਾਂ ਦੇ ਘਰਾਓ ਕੀਤੇ, ਤਾਂ ਸਾਨੂੰ ਲੋਕਾਂ ਦੀ ਸਪੋਰਟ ਮਿਲੀ ਬਹੁਤ ਵੱਡੇ ਪੱਧਰ ਦੇ ਉੱਤੇ, ਕਿਉਂਕਿ ਉੱਥੇ ਵੀ ਸਵਾਲ ਇਹ ਸੀਗੀ ਕਿ ਤੁਸੀਂ ਇਹਨਾਂ ਕੁੜੀਆਂ ਦੇ, ਥੋੜ੍ਹੇ ਕੁੜੀਆਂ ਦਾ ਸੱਚ ਜਿਹੜਾ ਆ ਤੁਸੀਂ ਵੱਡੀ ਗਿਣਤੀ ਕੁੜੀਆਂ ਦਾ ਸੱਚ ਕਿੱਦਾਂ ਬਣਾ ਕੇ ਪੇਸ਼ ਕਰ ਸਕਦੇ ਹੋ? ਦੂਜਾ, ਤੁਸੀਂ ਇੱਕ ਲੜਕੀ ਨੂੰ ਇੱਕ ਸੈਕਸੁਅਲ ਓਬਜੈਕਟ ਬਣਾ ਕੇ ਪੇਸ਼ ਕਰ ਰਹੇ ਹੋ, ਇਹ ਬਰਦਾਸ਼ਤਯੋਗ ਨਹੀਂ ਹੈ, ਇਹ ਸਹੀ ਪੇਸ਼ਕਾਰੀ ਨਹੀਂ ਹੈ। ਸਾਡੇ ਸਮਾਜ ਦੀਆਂ ਔਰਤਾਂ ਇਸ ਤਰ੍ਹਾਂ ਦੀਆਂ ਨਹੀਂ ਹੈ, ਸਾਡੇ ਸਮਾਜ ਦੇ ਵਿੱਚ ਔਰਤਾਂ ਹਰ ਪੱਧਰ ਦੇ ਉੱਤੇ ਸੰਘਰਸ਼ਸ਼ੀਲ ਨੇਗੀਆਂ। ਤਾਂ ਜਦੋਂ ਅਸੀਂ ਇਸ ਗੀਤ ਦੇ ਉੱਤੇ ਵੀ ਆਪਣੀ ਕੁਦਰਤੀ ਜਿਸ ਤਰ੍ਹਾਂ ਦੀ ਸਾਡੀ ਅੰਡਰਸਟੈਂਡਿੰਗ ਸੀਗੀ ਕਿ ਔਰਤਾਂ ਦੇ ਹੱਕ 'ਚ ਨਹੀਂ ਜਾਂਦਾ, ਤੁਸੀਂ ਔਰਤਾਂ ਜਿਹੜੀਆਂ ਵਿਕਟਿਮ ਨੇਗੀਆਂ ਉਹਨਾਂ ਨੂੰ ਹੀ ਇੱਕ ਤਰ੍ਹਾਂ ਦੇ ਨਾਲ ਇਹ ਬਣਾ ਕੇ ਪੇਸ਼ ਕਰ ਰਹੇ ਹੋ ਕਿ ਇਹ ਔਰਤਾਂ ਜਿਹੜੀਆਂ ਨੇ ਇਹ ਦੋਸ਼ੀ ਨੇ। ਤਾਂ ਪਿਛਲੇ ਦਿਨੀ ਇੱਕ ਬਲਦੇਵ ਸਿੰਘ ਨੇ ਇੱਕ ਨੋਵਲ ਲਿਖਿਆ ਸੀਗਾ, 2-3 ਸਾਲ ਹੋ ਗਿਆ, ਗੰਧਲੇ ਪਾਣੀ। ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜਾ ਪ੍ਰੋਸਟੀਟਿਊਸ਼ਨ ਦਾ, ਵੇਸ਼ਵਾਗਮਨੀ ਦਾ ਜਿਹੜਾ ਜਾਲ ਆ, ਇਹਦੇ ਉੱਤੇ ਉਹ ਨੋਵਲ ਲਿਖਿਆ। ਉਹ ਯੂਨੀਵਰਸਿਟੀਆਂ ਤੋਂ ਲੈ ਕੇ ਹਰ ਥਾਂ ਦੇ ਉੱਤੇ ਉਹ ਕਿਸ ਤਰ੍ਹਾਂ ਫੈਲ ਰਿਹਾ, ਤਾਂ ਉਹਦਾ ਉਹਨਾਂ ਨੇ ਇੱਕ ਵੱਡਾ ਇਸ਼ੂ ਇਹ ਕੱਢਿਆ ਕਿ ਜਦੋਂ ਸਾਡੇ ਬੱਚਿਆਂ ਕੋਲ ਰੁਜ਼ਗਾਰ ਨਹੀਂ ਹੈ, ਸਾਡੀਆਂ ਲੜਕੀਆਂ ਲੜਕਿਆਂ ਕੋਲ, ਉਹ ਵੱਖ ਵੱਖ ਟ੍ਰੈਂਡ ਦੇ ਵਿੱਚ ਜਿਹੜਾ ਆ ਜਾ ਰਹੇ ਆ, ਇਸ ਤਰ੍ਹਾਂ ਸਾਡੀਆਂ ਔਰਤਾਂ ਜਿਹੜੀਆਂ ਨੇ ਉਹ ਜਿਸਮ ਫਰੋਸ਼ੀ ਦੇ ਕੰਮ ਵਿੱਚ ਜਾ ਰਹੀਆਂ। ਤਾਂ ਇਹ ਇੱਕ ਕੰਡੀਸ਼ਨ ਆ ਸਾਡੇ ਸਮਾਜ ਦੀ ਜਿਹਦੇ ਵਿੱਚੋਂ ਇਹ ਸਾਰਾ ਕੁਝ ਨਿਕਲ ਰਿਹਾ। ਪਰ ਜਿਹੜੇ ਲੋਕ ਇਹ ਟ੍ਰੋਲ ਕਰ ਰਹੇ ਆ ਇਹ ਉਹ ਲੋਕ ਨੇ, ਜਦੋਂ ਅਸੀਂ ਦੇਖਦੇ ਹਾਂ ਪੁਰਾਣੇ ਸਮਿਆਂ ਦੇ ਅੰਦਰ, ਜਦੋਂ ਅੱਜ ਉਹਨਾਂ ਨੇ ਬੀਬਾ ਨੇ ਜਿਹੜਾ ਹੈਗਾ ਆ ਮਾਈ ਭਾਗੋ ਹੋਰਾਂ ਦਾ ਜ਼ਿਕਰ ਕੀਤਾ ਆ, ਤਾਂ ਜਦੋਂ ਮਾਈ ਭਾਗੋ ਉਸ ਸਮੇਂ ਦੇ ਅੰਦਰ ਜਦੋਂ ਲੜਕੀਆਂ ਨੂੰ ਇਹ ਅਧਿਕਾਰ ਹੀ ਨਹੀਂ ਸੀ ਹੈਗਾ ਸਮਾਜ ਦੇ ਆਪਣੀ ਦਿਹਲੀ ਤੋਂ ਪੈਰ ਬਾਹਰ ਰੱਖਣ ਦਾ, ਤਾਂ ਉਸ ਸਮੇਂ ਮਾਈ ਭਾਗੋ ਘੋੜੇ 'ਤੇ ਚੜ੍ਹ ਕੇ ਜਿਹੜਾ ਆ ਉਹ ਵੰਗਾਰ ਕੇ ਜਾਂਦੇ ਆ, ਤਾਂ ਇਹੋ ਜਿਹੇ ਲੋਕ ਉਹਨਾਂ ਦੇ ਰਾਹ 'ਚ ਵੀ ਲਾਜ਼ਮੀ ਖੜ੍ਹੇ ਹੋਣਗੇ। ਇਹ ਲੋਕ ਉਹ ਨੇ ਜਿਹੜੇ, ਜਦੋਂ ਅਸੀਂ ਬੁੱਧ ਧਰਮ ਦੇ ਅੰਦਰ ਗੱਲ ਕਰਦੇ ਹਾਂ ਕਿ ਬਹੁਤ ਸਾਰੀਆਂ ਔਰਤਾਂ ਜਦੋਂ ਆਉਂਦੀਆਂ ਉਹ ਆਜ਼ਾਦੀ ਦੀ ਡਿਮਾਂਡ ਕਰਦੀਆਂ, ਉਹ
ਗਿਆਨ ਦੀ ਗੱਲ ਕਰਦੀ ਹਾਂ ਕਿ ਅਸੀਂ ਵੀ ਗਿਆਨ ਲੈਣਾ, ਰਸੋਈ ਤੋਂ ਬਾਹਰ ਕੀ ਚੱਲਦਾ ਦੁਨੀਆ ਦੇ ਅੰਦਰ, ਅਸੀਂ ਉਹ ਗਿਆਨ ਦਾ ਹਿੱਸੇਦਾਰ ਬਣਨਾ। ਤਾਂ ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਕਿ ਤੇਰੀ ਔਕਾਤ ਸਿਰਫ ਦੋ ਉਂਗਲਾਂ ਦੇ ਨਾਲ ਚੌਲ ਦੇਖਣ ਦੀ ਹੈ ਕਿ ਚੌਲ ਪੱਕ ਗਿਆ ਕਿ ਚੌਲ ਨਹੀਂ ਪੱਕ ਗਿਆ। ਇਹ ਉਹੀ ਲੋਕ ਨੇ ਜਦੋਂ ਰੂਪਕਮਰ ਵਰਗੀ ਜਿਹੜੀ ਔਰਤ ਨੂੰ ਸਤੀ ਕੀਤਾ ਜਾਂਦਾ ਅਤੇ ਜਦੋਂ ਉਹ ਕੁਛ ਔਰਤ ਜਥੇਬੰਦੀਆਂ ਉਹਦੇ ਖਿਲਾਫ਼ ਆਵਾਜ਼ ਚੱਕਦੀਆਂ, ਤਾਂ ਇਹੋ ਹੀ ਲੋਕ ਨੇ ਜਿਹੜੇ ਉਹਨਾਂ ਔਰਤ ਜਥੇਬੰਦੀਆਂ ਦੀਆਂ ਆਗੂਆਂ ਨੂੰ ਕਹਿੰਦੇ ਆ ਵੀ ਇਹ ਤਾਂ ਕੰਜਰੀਆਂ ਤੁਰੀਆਂ ਫਿਰਦੀਆਂ ਨੇ। ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਜਦੋਂ ਅਸੀਂ ਦੇਖਦੇ ਹਾਂ ਕਿ ਜਦੋਂ ਆਪਣੇ ਸਵਿਤਰੀ ਬਾਈ ਫੂਲੇ ਲੜਕੀਆਂ ਦੇ ਵਾਸਤੇ ਪਹਿਲਾਂ ਸਕੂਲ ਖੋਲ੍ਹਦੇ ਆ ਜਦੋਂ ਲੜਕੀਆਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ, ਤਾਂ ਇਹ ਉਹੀ ਲੋਕ ਨੇ ਜਿਹੜੇ ਉਹਨਾਂ ਦੇ ਉੱਤੇ ਗੰਦ ਸੁੱਟਦੇ ਸੀ, ਸਾੜੀ ਦੇ ਉੱਤੇ ਕੂੜਾ ਸੁੱਟਦੇ ਸੀ ਕਿ ਇਹ ਹੁਣ ਲੜਕੀਆਂ ਨੂੰ ਪੜ੍ਹਾਊਗੀ, ਕੁੜੀਆਂ ਤਾਂ ਘਰਾਂ ਦੇ ਅੰਦਰ ਰਹਿੰਦੀਆਂ, ਉਹਨਾਂ ਨੂੰ ਪੜ੍ਹਨ ਦਾ ਕੋਈ ਅਧਿਕਾਰ ਨਹੀਂ। ਤਾਂ ਇਹ ਸਮੇਂ ਦੇ ਅੰਦਰ ਜਿਹੜਾ ਆ ਰੂਪ ਬਦਲੇ ਆ ਇਹਨਾਂ ਦੇ, ਪਰ ਇਹ ਲੋਕ ਹਰ ਸਮੇਂ ਦੇ ਅੰਦਰ ਮੌਜੂਦ ਰਹੇ ਆ। ਅੱਜ ਜਦੋਂ ਅਸੀਂ ਔਰਤ ਨੂੰ ਅਸੀਂ ਕਹਿੰਦੇ ਹਾਂ ਕਿ ਔਰਤ ਇਸ ਸਮਾਜ ਦੇ ਅੰਦਰ ਬਰਾਬਰ ਦੀ ਜਿਹੜੀ ਆ ਮਨੁੱਖ ਨਹੀਂ ਮੰਨੀ ਜਾਂਦੀ, ਉਹਨੂੰ ਸਮਾਜ ਜਿਹੜਾ ਆ ਇੱਕ ਦੂਜੇ ਦਰਜੇ ਦਾ ਮਨੁੱਖ ਸਮਝਦਾ ਆ, ਅਤੇ ਜਦੋਂ ਉਹਨੂੰ ਦੂਜੇ ਦਰਜੇ ਦਾ ਮਨੁੱਖ ਸਮਝਦੇ ਆ ਤਾਂ ਤੁਸੀਂ ਸਮਝ ਕੇ ਦੇਖੋ ਕਿ ਉਹਨਾਂ ਔਰਤਾਂ ਨੂੰ ਹਰ ਕੋਈ ਸਮਝਦਾ ਸਮਾਜ ਦੇ ਅੰਦਰ ਕਿ ਅਸੀਂ ਸਾਡਾ ਇਹਨਾਂ 'ਤੇ ਹੱਕ ਆ। ਜਿਸ ਤਰ੍ਹਾਂ ਜੇ ਅਸੀਂ ਉਹ ਇੱਕ ਜਦੋਂ ਨਿਰਭਇਆ ਵਾਲਾ ਕਾਂਡ ਹੁੰਦਾ ਦਿੱਲੀ ਦੇ ਅੰਦਰ, ਤਾਂ BBC ਨੇ ਉਸ ਦੇ ਉੱਤੇ ਇੱਕ ਫਿਲਮ ਬਣਾਈ ਸੀਗੀ। ਜਦੋਂ ਉਹ ਦੋਸ਼ੀਆਂ ਨੂੰ ਪੁੱਛਦੀ ਆ ਵੀ ਤੁਸੀਂ ਇੱਕ ਜਿਹੜੀ ਇੰਟਰਵਿਊ ਲੈਂਦੇ ਆ ਅਤੇ ਉਹ ਪੁੱਛਦੇ ਵੀ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ, ਤਾਂ ਉਹ ਕੀ ਕਹਿੰਦੇ ਕਿ ਅਸੀਂ ਉਸ ਕੁੜੀ ਨੂੰ ਪੁੱਛਿਆ ਕਿ ਤੂੰ ਅੱਧੀ ਰਾਤ ਨੂੰ ਮੁੰਡੇ ਦੇ ਨਾਲ ਕੀ ਕਰਦੀ ਆ। ਜਦੋਂ ਉਸ ਕੁੜੀ ਨੇ ਕਿਹਾ ਕਿ ਤੈਨੂੰ ਕੀ ਮਤਲਬ, ਤਾਂ ਕਹਿੰਦੇ ਅਸੀਂ ਉਹਨੂੰ ਸਬਕ ਸਿਖਾਇਆ। ਠੀਕ ਹੈ, ਮਤਲਬ ਕਿ ਸਾਰਾ ਸਮਾਜ ਸਾਡਾ ਠੇਕੇਦਾਰ ਆ। ਕਿਸੇ ਨੂੰ ਵੀ ਲੱਗਦਾ ਕਿ ਜੇ ਕੁੜੀ ਸੜਕ 'ਤੇ ਆ ਰਾਤ ਆ ਤਾਂ ਸਾਡਾ ਹੱਕ ਆ। ਇਹ ਜਿਹੜਾ ਸਮਾਜ ਦਾ ਜਿਹੜਾ ਉਹਨੂੰ ਦੂਜੇ ਦਰਜੇ ਦਾ ਮਨੁੱਖ ਸਮਝਦਾ ਆ, ਅਤੇ ਦੂਜੇ ਦਰਜੇ ਦਾ ਮਨੁੱਖ ਤਾਂ ਸਮਝਦਾ ਹੀ ਨਹੀਂ ਹੈ, ਬਰਾਬਰ ਦਾ ਮਨੁੱਖ ਤਾਂ ਦੂਰ ਦੀ ਗੱਲ ਆ। ਉਹ ਇੱਕ ਚੀਜ਼ ਸਮਝਦੇ ਆ ਜਿਹਨੂੰ ਲੱਗਦਾ ਕਿ ਉਹ ਜਿਵੇਂ ਚਾਹੇ, ਜੇ ਉਹ ਕਹਿਣਗੇ ਕਿ ਸੂਟ ਸਲਵਾਰ ਪਾ ਉਹ ਸੂਟ ਸਲਵਾਰ ਪਾਊਗੀ, ਜੇ ਉਹ ਕਹਿਣਗੇ ਕਿ ਤੂੰ ਫਲਾਣੇ ਕੱਪੜੇ ਪਾ ਉਹ ਫਲਾਣਾ ਪਾਊਗੀ। ਅਸੀਂ ਕਹਿੰਦੇ ਹਾਂ ਇਹ ਹੱਕ ਕਿਸੇ ਕੋਲ ਨਹੀਂ, ਨਾ ਕਿਸੇ ਕੋਲ ਇਹ ਹੱਕ ਆ ਕਿ ਕੋਈ ਕਿਸੇ ਲੜਕੀ ਨੂੰ ਇਹ ਕਹੇ ਕਿ ਤੂੰ ਆਪ ਆ। ਜਿੰਨੀ ਕਿਸੇ ਦੀ, ਦੇਖੋ ਸਮਾਜ ਦੇ ਅੰਦਰ ਹਰ ਕਿਸੇ ਦੀ ਇੱਕ ਸਮਝ ਬਣੂਗੀ। ਜੇ ਅਸੀਂ ਕਹੀਏ ਕਿ ਸਾਡੇ ਮੁੰਡੇ ਤਾਂ ਜੋ ਮਰਜ਼ੀ ਕਰਨ, ਕੁੜੀਆਂ ਕੋਈ ਗਲਤੀ ਨਾ ਕਰਨ, ਮਨੁੱਖ ਗਲਤੀਆਂ ਦਾ ਪੁਤਲਾ, ਸਾਡੀਆਂ ਕੁੜੀਆਂ ਵੀ ਗਲਤੀਆਂ ਕਰ ਲੈਣਗੀਆਂ, ਸਿੱਖ ਲੈਣਗੀਆਂ। ਇਹ ਬਿਲਕੁਲ, ਇਹ ਗੀਤ ਦੇ ਵਿੱਚ ਵੀ ਜਦੋਂ ਅਸੀਂ ਵੀ ਇਹ ਜਦੋਂ ਇਹ ਸਾਰਾ ਵਿਵਾਦ ਖੜਾ ਹੋਇਆ ਗੀਤ ਸੁਣਿਆ ਤਾਂ ਸੁਣ ਕੇ ਇਹੀ ਪ੍ਰਭਾਵ ਲੱਗਦਾ ਕਿ ਵੀ ਇਹ ਸ਼ਾਇਦ ਚਾਰੋਂ ਪਾਸੇ ਇੱਦਾਂ ਹੋ ਰਿਹਾ ਵੀ ਸਾਰੀਆਂ ਲੜਕੀਆਂ ਹੀ ਦੋਸ਼ੀ ਨੇ। ਅੱਗੇ ਜਦੋਂ ਗੀਤ ਸੁਣਦੇ ਆ ਉਹਦੇ ਜਦੋਂ ਬੋਲ ਸੁਣਦੇ ਆ ਤੇ ਥੋੜੀ ਜਿਹੀ ਗੱਲਾਂ ਹੋਰ ਪ੍ਰੋਬਲਮੈਟਿਕ ਜਦੋਂ ਹੁੰਦੀਆਂ ਨੇ, ਉਹ ਫੈਮਿਨਿਜ਼ਮ ਦੀ ਗੱਲ ਕਰਦੇ ਆ ਤਾਂ ਉਹ ਫੈਮਿਨਿਜ਼ਮ ਨੂੰ ਵੀ ਜਿਹੜਾ ਟਾਰਗੇਟ ਇਸ ਤਰ੍ਹਾਂ ਲੱਗਦਾ ਵੀ ਟਾਰਗੇਟ ਕਰ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਤਾਂ ਫਿਰ ਅਸਲ ਦੇ ਵਿੱਚ ਫੈਮਿਨਿਜ਼ਮ ਹੈ ਕਿ ਇਹ ਵੀ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ। ਦੇਖੋ, ਇੱਕ ਤਾਂ ਇਸ ਗੀਤ ਨੇ ਫੈਮਿਨਿਜ਼ਮ ਨੂੰ ਬਹੁਤ ਹੀ ਹਲਕੇ ਪੱਧਰ 'ਤੇ ਲਿਆ ਕੇ ਦਿਖਾਇਆ ਕਿ ਜਿਵੇਂ ਫੈਮਿਨਿਜ਼ਮ ਦਾ ਮਤਲਬ ਆ ਨੰਗੇ ਹੋ ਕੇ ਫਿਰਨ ਦੀ ਵਕਾਲਤ ਕਰਨੀ, ਕੁੜੀਆਂ ਦੇ ਨੰਗੇ ਹੋ ਕੇ ਫਿਰਨ ਦੀ ਵਕਾਲਤ ਕਰਨੀ, ਤਾਂ ਫੈਮਿਨਿਜ਼ਮ ਇਹ ਨਹੀਂ ਹੈ। ਫੈਮਿਨਿਜ਼ਮ ਇਸ ਸਮਾਜ ਦੇ ਅੰਦਰ ਔਰਤਾਂ ਨੂੰ ਇੱਕ ਬਰਾਬਰ ਦੇ ਮਨੁੱਖ ਦਾ ਦਰਜਾ ਦਵਾਉਣ ਲਈ ਸੰਘਰਸ਼ ਕਰਦਾ, ਇਹ ਫੈਮਿਨਿਜ਼ਮ ਨੇ। ਜੇ ਅੱਜ ਆਹ ਬੀਬੀ ਗਾ ਰਹੇ ਆ ਸਿਮਰਨ ਕੌਰ, ਤਾਂ ਇਹ ਲਈ ਵੀ ਉਹਨਾਂ ਨੂੰ ਫੈਮਿਨਿਸਟਾਂ ਦਾ ਧੰਨਵਾਦ ਕਰਨਾ ਚਾਹੀਦਾ ਕਿ ਇੱਕ ਸਮਾਂ ਉਹ ਸੀ ਜਦੋਂ ਕੁੜੀਆਂ ਜਿਹੜੀਆਂ ਨੇ ਆਪਣੀ ਦਲੀਜ਼ ਤੋਂ ਬਾਹਰ ਨਹੀਂ ਸੀ ਜਾ ਸਕਦੀਆਂ। ਸੁਰਿੰਦਰ ਕੌਰ ਵਰਗੀਆਂ ਸਾਡੀਆਂ ਉਹ ਗਾਇਕਾਂ ਨੇ ਜਿਨ੍ਹਾਂ ਨੇ ਬਹੁਤ ਸੰਘਰਸ਼ ਕੀਤਾ ਇਸ ਖੇਤਰ ਦੇ ਵਿੱਚ ਆਉਣ ਲਈ, ਉਹਨਾਂ ਨੇ ਪੈੜਾਂ ਪਾਈਆਂ ਤਾਂ ਜਿਹੜਾ ਆ ਅੱਜ ਤੁਸੀਂ ਗਾ ਪਾ ਰਹੇ ਹੋ। ਪਰ ਸਾਡੇ ਸਮਾਜ ਜਿਹੜਾ ਹੈਗਾ ਆ ਜਿਹਦੀਆਂ ਨਜ਼ਰਾਂ ਦੇ ਅੰਦਰ ਗੰਦ ਆ, ਜਿਸ ਤਰ੍ਹਾਂ ਇੱਕ ਨਾਰਾ ਆਉਂਦਾ ਕਿ ਨਜ਼ਰ ਤੇਰੀ ਮੈਂ ਖੋਟ ਪਰਦਾ ਮੈਂ ਕਿਉਂ ਕਰੂੰ, ਇਹ ਉਹ ਗੰਦਗੀ ਵਾਲਾ ਭਰਿਆ ਸਮਾਜ ਆ ਜਿਨ੍ਹਾਂ ਨੂੰ ਪੂਰੇ ਕੱਪੜਿਆਂ ਦੇ ਅੰਦਰ ਵੀ ਉਹ ਦਿਸਦਾ, ਅਤੇ ਟਰੋਲਿੰਗ ਜਿਸ ਤਰ੍ਹਾਂ ਹੋ ਰਹੀ ਆ, ਜਾਂ ਇਹ ਫੈਮਿਨਿਜ਼ਮ ਜਿਸ ਤਰ੍ਹਾਂ ਜਿਹੜੀਆਂ ਕੁੜੀਆਂ ਲੜਕੀਆਂ ਦੇ ਹੱਕ 'ਚ ਆ ਕੇ ਖੜ੍ਹਦੀਆਂ ਤਾਂ ਉਹਨਾਂ ਨੂੰ ਜਦੋਂ ਫੈਮਿਨਿਸਟ ਕਰਕੇ ਇੱਕ ਤਰ੍ਹਾਂ ਨਾਲ ਇਹ ਦਿਖਾਇਆ ਜਾਂਦਾ ਵੀ ਇਹ ਗਾਲ ਆ, ਅਸੀਂ ਨਹੀਂ ਮੰਨਦੇ ਇਹ ਗਾਲ ਆ। ਫੈਮਿਨਿਸਟ ਆਪਣੇ ਸਮੇਂ ਦੇ ਅੰਦਰ ਜੇ ਅਸੀਂ ਦੇਖਣਾ ਹੋਵੇ ਤਾਂ ਮਾਈ ਭਾਗੋ ਬਹੁਤ ਵੱਡੀ ਫੈਮਿਨਿਸਟ ਸੀਗੀ, ਜੇ ਆਪਣੇ ਸਮੇਂ 'ਚ ਜੇ ਅਸੀਂ ਦੇਖਣਾ ਹੋਵੇ ਤਾਂ ਸਾਡੀ ਗਦਰੀ ਗੁਲਾਬ ਕੌਰ ਇੱਕ ਵੱਡੀ ਫੈਮਿਨਿਸਟ ਜਿਹੜੀ ਔਰਤਾਂ ਦੇ ਕੀ ਸਮਾਜ ਦੇ ਹਰ ਲੋਕਾਂ ਦੇ ਵਾਸਤੇ ਹੱਕਾਂ ਵਾਸਤੇ ਖੜੀ ਹੋਈ। ਤਾਂ ਇਸ ਤਰ੍ਹਾਂ ਦੇ ਨਾਲ ਹਰ ਸਮੇਂ ਦੇ ਅੰਦਰ ਸਮੇਂ ਦੇ ਅੰਦਰ ਜਿਹੜਾ ਆ ਔਰਤਾਂ ਖੜੀਆਂ ਹੋਈਆਂ, ਬਿਮਲਾ ਡਾਂਗ ਵਰਗੀ ਸਾਡੇ ਦੇਸ਼ ਦੇ ਅੰਦਰ ਔਰਤਾਂ ਹੈਗੀਆਂ ਜਿਨ੍ਹਾਂ ਨੇ ਔਰਤਾਂ ਦੇ ਹੱਕਾਂ ਦੀ ਜਿਹੜੀ ਆ ਵਕਾਲਤ ਕੀਤੀ ਆ ਅਤੇ ਉਹਨਾਂ ਦੇ ਵਾਸਤੇ ਸਟੈਂਡ ਕੀਤਾ ਆ। ਅਤੇ ਜੇ ਕੋਈ ਇੰਨਾ ਹਲਕਿਆਂ ਕਰਕੇ ਫੈਮਿਨਿਜ਼ਮ ਨੂੰ ਦੇਖੂਗਾ
तो देखो यह असी उन्होंने ये सलाह ही दे सकते हैं कि भाई फैमनिज़म बारे थोड़ा पढ़ो कि फैमनिज़म है की आ कि जे अज औरतां समाज के अंदर पहलों के नालों वध स्पेस के नाल तुर फिर रही ने तो वह फैमनिज़म की देन जिहड़ा गीत है इनू व्यू बहुत मिल रहे हैं लोग बहुत पसंद कर रहे हैं और ये भी कह रहे हैं कि अभी सपोर्ट करते हैं जो गल कह रहे हैं फिर इस तरह क्यों है जे गीत इन समस्यावान ने तो लोग इस चीज़ की प्रोड़ता क्यों कर रहे हैं। देखो जदों साहिल जी कोई नवा विचार आता है तो उन्होंने हमेशा ही जो पुराना विचार आ वह दबाने की कोशिश जरूर करता। जो पहली बारी कुड़ियों की पढ़ाई की गल हुई सी तो उस समय भी समाज इस तरह के नाल विरोध आया सी। साडा समाज जिहड़ा नवेंपण जिहड़े नवें बदलाव ने उन्हां नूं असैप्ट करन लई तैयार नहीं ते बहुत वारी जिहड़े गायक ने प्रोड्यूसर ने वो उन्हां लोक मनां नूं समझदे होए उस तरह के गीत बनाउंदे आ तां कि साडे वो गीत वध चले वध उन्हां नूं अपनी कमाई नाल मतलब आ व्यू नाल मतलब आ। ते जिहड़ा इस गीत दे विच वी होया वह बहुत साफ सानूं समझ आउंदा कि इहदे विच वी जिहड़ा आ उन्हां नूं अपनी कमाई दे नाल मतलब आ। नहीं तो फिर जे असीं धादली के पिछले गीतों चक के देखिए तो वह हथियारों नू प्रमोट करते अपने गीतों के वह जो एक उन्होंने गीत आरेआम इन्ने हथियार ले फिरते दूसरे पास वह कहते कुड़ियों भी विचारियां बन के रहो तो असं उन्होंने कहने कि फिर तुम जे कुड़ियां विचारियां बन के रहेंगे तुम आप तो बंदूक चक्की फिरते हो तुम तो कुड़ियों राह दे भी तुम भाई हथियार चको तो दूसरे पास तुम कुड़ियों कहने जी तुम तो अपने भरा के सामने आवाज़ ना क्ढो तो यह जड़ा दोहरापन यह सानू देखना चाहिए। असी दर्शकों को भी अपील करते हैं कि सानू जड़ाया यह चीज़ों समझना पवेगा कि जिन्नी देर तक असी अपने समाज के अंदर बराबर जड़े दूसरे लोग ने चाहे वह दलितों को भी दलित वर्स दूसरे अपर कास्ट दूसरे जो असी वेखते हैं कि औरत ते मर्द के पाड़े जो असी लोगों नू सारिआं नू एक बराबर की थान देने लई स्पेस देने लई तैयार नहीं होंदे उन्नी देर तक असी चीज़ नू समझ भी नहीं सकांगे। तो जो अज असी इस गल दे उत्ते खड़े हो रहे हैं तो सानू बहुत साफ तो स्पष्ट हैगा क्योंकि सानू लगता कि इस समाज के अंदर एक आम जी ट्रेंड आ कि जो रेप हुंदा तो बहुत वारी समाज का यह हुंदा कि उन्हें पाया की होया आ जो बच्ची नाल हुंदा तो फिर सवाल उत्थे आ गई जे पहरावे का मसला एडा वड्डा तां साडियां छोटियां छोटियां बच्चियां जिहड़ियां 6 महीने दी बच्चियां उन्हां नाल भी रेप हो रहे आ जिहड़ियां लड़कियां बुरके दे अंदर रहिंदियां उन्हां नाल भी हो रहे आ साडियां 85 साल दीआं बजुर्गां दे नाल भी हो रहे आ। कल्ला असी साडे पिछले समें दे अंदर मीडिया दे अंदर एक बड़ी चीज़ चल रही आ कि थोड़ी गिनती दे सच नूं वड्डी गिनती दा सच करा के बनाओ वड्डी गिनती दे सच नूं थोड़ी गिनती दा सच बना के दिखाओ। तुसीं देखो कि बेअंत कौर वाला इशू लवप्रीत वाला इशू बनिआ इस तों पहलां बेअंत कौर वाले मामले तो लवप्रीत वाले तो पहला साड़ियाँ 32,000 कुड़ियां ने प्रोटेस्ट किया जिन्हां दे हसबेंड बाहर बैठे आ उन्होंने इत्थे छड़ गए उन्होंने उत्ते कोई मीडिया नहीं बोलने रेडी वह की करते हैं कि जिहड़ी चीज़ ट्रेंड च बदे नैगेटिव चीज़ वध ट्रेंड च फैलती है। वह एक गल भी वेखण मिल रही है जिवें एक यूपी दे विच एक केस आया हाँ कि लड़की नूं वध टारगेट किया जा रहा बिल्कुल देखो एक माहौल बनाया जा रहा औरतों के विरुद्ध लगातार उहदे विच कुछ मीडिया चैनल इहदे विच बहुत जड़ा आ बढ़ चढ़ के रोल निभा रहे हैं तो यह गीत उस माहौल नूं किते ना किते बल्दी दे उत्ते तेल पा रहे हैं तो असी इहनूं किसे तरीके दे नाल भी सानू नहीं लगता कि यह औरतों के हित का गीत आ। जे तुसी किसी चीज़ नूं ठीक करना चाहते हो तो ये तुसी हमलावर हो के करोगे तुसी सुजेस्टिवली एक समाज के अंदर बहस तोरो असी भी जेडे सानू असी इस गायका नूं भी यह चिता जड़ी आ इनू बिल्कुल सीधी खुली कहने कि आ असी तेरे नाल बहस करनू तैयार हाँ। जेडे सानू ट्रॉलरस ने जेडे यह नंगेज नूं बर्दाश्त नहीं कर पा रहे वह साडे फेसबुक वाल ते आ के सानू कह रहे कि तेनू असी नंगिया करांगे ਤੁਹਾਨੂੰ ਅਸੀਂ ਨੰਗੀਆਂ ਕਰਕੇ ਫੇਰਾਂਗੇ ਇਦਾਂ ਤੁਹਾਡੀ ਫੇਸਬੁੱਕ ਵਾਲ ਤੇ ਲਿਖਿਆ ਜਾ ਰਿਹਾ ਬਿਲਕੁਲ ਲਿਖਿਆ ਜਾ ਰਿਹਾ ਤਾਂ ਉਹਨਾਂ ਨੂੰ ਇਹ ਗਾਲਾਂ ਕੱਢਣ ਦਾ ਹੱਕ ਸਾਨੂੰ ਕਿਨੇ ਦਿੱਤਾ ਹੈਗਾ ਕੀ ਉਹਨਾਂ ਨੂੰ ਇਹ ਹੱਕ ਹੈਗਾ ਜੇ ਤੁਹਾਨੂੰ ਨੰਗੇਜ਼ ਇੰਨਾ ਬੁਰਾ ਲੱਗਦਾ ਤਾਂ ਫਿਰ ਤੁਹਾਨੂੰ ਸਾਰੀਆਂ ਔਰਤਾਂ ਦੀ ਕਦਰ ਕਰਨੀ ਚਾਹੀਦੀ ਆ ਚਾਹੇ ਉਹ ਕਿਸੇ ਵੀ ਵਿਚਾਰ ਦੀਆਂ ਕਿਉਂ ਨਾ ਹੋਣ ਸਾਨੂੰ ਤਾਂ ਸਾਡੇ ਜਿਹੜਾ ਆ ਕਲਚਰ ਦੇ ਵਿੱਚ ਮਿਲਦਾ ਕਿ ਜਿਹੜਾ ਦੁਸ਼ਮਣ ਵੀ ਜਦੋਂ ਆ ਦੁਸ਼ਮਣ ਦੇ ਨਾਲ ਵੀ ਤੁਸੀਂ ਕਿੱਦਾਂ ਪੇਸ਼ ਆਉਣਾ ਹੈਗਾ ਆ ਸਾਡੇ ਭਾਈ ਘਨੱਈਆ ਦੀ ਸਾਡੇ ਕੋਲ ਉਦਾਹਰਨ ਹੈਗੀ ਆ ਕਿ ਉਹ ਜਦੋਂ ਜੰਗ 'ਚ ਹੁੰਦੇ ਆ ਤਾਂ ਉਹ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਵੀ ਠੀਕ ਆ ਲੜਾਈ ਇੱਕ ਪਾਸੇ ਆ ਪਰ ਤੁਸੀਂ ਇਸ ਵਕਤ ਜਿਹੜੇ ਆ ਪਿਆਸੇ ਦੋਵੇਂ ਪਾਸੇ ਆ ਇਸ ਕਰਕੇ ਤੁਸੀਂ ਘੱਟੋ ਘੱਟ ਵਿਚਾਰ ਦੇ ਪੱਧਰ ਦੇ ਉੱਤੇ ਆ ਕੇ ਡਿਸਕਸ ਕਰੋ ਤੁਸੀਂ ਹਰ ਵਾਰੀ ਚੁੱਪ ਕਰਾਉਣ ਦਾ ਤਰੀਕਾ ਇਹ ਕੀ ਹੋਇਆ ਕਿ ਤੁਸੀਂ ਅਗਲੇ ਨੂੰ ਗਾਲਾਂ ਕੱਢਣ ਲੱਗ ਜਾਓ
इस तरीके दे नाल जड़ी आ यह बहस किसी तरीके नाल भी खत्म नहीं होगी। यह बहस नू तुसी रोक लो पर यह समाज दे विच आउणी आ क्योंकि यह समाज दे विच बदलाव वापर रहे ने। लड़कियां अपने जड़ा आ डिग्निटी वास्ते बराबरता वास्ते तो समाज के अंदर एक सिक्योर माहौल च आज़ाद माहौल च जीना चाहुंदिया ने। वह कुड़ियां एवें नहीं तुरिया फिर कि सड़क के उत्ते नंगिया होकर तुरिया फिर वह इस समाज के अंदर सिक्योर माहौल पहुँचा ने। बहुत सारे इलाके विदेशों के अंदर भी उत्थे कोई भी नहीं झाकता किसी वल। साढ़े जदों इतने असी बैल्ट नहीं लगाते ट्रैफिक रूल्स की गल आ चंडीगढ़ जाके सानू सारियां अकलां आ जांदियां ने। साढ़े जिहड़े इतों विदेश च बैठे सानू सिक्ख्या दे रहे ट्रॉलरस असी उन्होंने भी कहना चाहते हैं कि तुसी विदेश च बैठे उत्थे जाके पता कि तुहाडे ते कानून लागू होगा। तुसी जे किसी नूं कुछ कहा तो तुसी अपनी सारी विधवता इत्थे झाड़न लगे हुए हो। तो इस करके ये मसला बहुत कॉम्प्लीकेटड आ पहरावे वाला। साढ़े अज भी बहुत सारे देश का हिस्सा आ जिथे औरतों ने मतलब वो छातियाँ ही नहीं ढकदियाँ हैं। असी आप आंध्रा दे एक उत्थे बहुत सारिया डेलीगेट आई हैं जिहड़ियां मच्छी पालन का काम करदियाँ तो उन्होंने कल्ले उन्होंने छातियाँ नंगियां सीगियां उस डेलीगेशन च बैठियां सी। ਯਾਨੀ ਕਿ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਮਾਮਲਾ ਨੰਗੇਜ਼ ਦਾ ਨਹੀਂ ਹੈ, ਮਾਮਲਾ ਨਜ਼ਰੀਏ ਦਾ ਵੀ ਹੈ। ਕਿਸ ਤਰੀਕੇ ਨਾਲ ਵੇਖਿਆ ਜਾਵੇ ਬਿਲਕੁਲ ਇਹ ਨਜ਼ਰੀਏ ਦਾ ਮਾਮਲਾ ਆ। ਇਹ ਉਹੀ ਨਜ਼ਰੀਏ ਵਾਲੇ ਲੋਕ ਨੇ ਜਦੋਂ ਉਹ ਮੰਨ ਲਓ ਸਾਡੀਆਂ ਪਲੇਅਰ ਲੜਕੀਆਂ ਨੇ ਸਾਡੇ ਸਮਾਜ ਨੇ ਮੰਨ ਲਿਆ ਕਿ ਪਲੇਅਰ ਸ਼ਾਰਟਸ ਪਾਉਣਗੀਆਂ। ਸ਼ੁਰੂ ਦੇ ਵਿੱਚ ਵਿਰੋਧ ਹੋਇਆ, ਸਾਨੀਆ ਮਿਰਜ਼ਾ ਦਾ ਵੀ ਹੋਇਆ, ਬਹੁਤ ਸਾਰੀਆਂ ਕੁੜੀਆਂ ਦਾ ਇੱਦਾਂ ਵਿਰੋਧ ਹੋਇਆ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਅੱਜ ਜਦੋਂ ਜਿਸ ਤਰ੍ਹਾਂ ਅਨੁਰਾਧਾ ਹੋਣਾ ਦੀ ਇੱਕ ਇੰਟਰਵਿਊ ਸੁਣਦੇ ਸੀ ਉਹ ਕਹਿੰਦੇ ਵੀ ਜਦੋਂ ਵੀ ਜਿਹੜੀਆਂ ਸਾਡੀਆਂ ਕੁੜੀਆਂ ਪਲੇਅਰ ਸ਼ਾਰਟਸ ਪਾ ਕੇ ਨਿਕਲਦੀਆਂ ਤਾਂ ਉਹ ਕਹਿੰਦੀਆਂ ਇਹ ਤਾਂ ਖੇਲੂ ਛੂ ਵੀ ਇਹ ਤਾਂ ਖੇਡਦੀਆਂ ਨੇ ਇਹ ਪਾ ਸਕਦੀਆਂ ਨੇ ਕਿਉਂਕਿ ਸਾਡੇ ਸਮਾਜ ਨੇ ਮੰਨ ਲਿਆ ਕਿ ਪਾ ਸਕਦੀਆਂ। ਸਾਡੇ ਮੰਨਣ 'ਤੇ ਆ ਚੀਜ਼ਾਂ ਜਦੋਂ ਅਸੀਂ ਮੰਨ ਲਿਆ ਕਿ ਇਹ ਪਾ ਸਕਦੇ ਆ ਤਾਂ ਸਾਨੂੰ ਉਹਦੇ 'ਚ ਕੋਈ ਅਸ਼ਲੀਲਤਾ ਨਜ਼ਰ ਨਹੀਂ ਆਊਗੀ। ਜਦੋਂ ਸਾਡੀਆਂ ਕੁੜੀਆਂ ਹਾਕੀ ਖੇਡ ਰਹੀਆਂ ਸੀਗੀਆਂ ਤਾਂ ਉਹਨਾਂ ਨੇ ਸਾਰਿਆਂ ਨੇ ਸ਼ਾਰਟਸ ਪਾਏ ਹੋਏ ਸੀਗੇ ਕਿ ਸਾਡੀਆਂ ਨਜ਼ਰਾਂ ਉਹਨਾਂ ਦੇ ਸਰੀਰ ਵੱਲ ਜਾ ਰਹੀਆਂ ਸੀ ਕਿ ਉਹਨਾਂ ਦੀ ਖੇਡ 'ਤੇ ਜਾ ਰਹੀਆਂ ਸੀਗੀਆਂ। ਸਾਡੇ ਦੇਸ਼ ਨੂੰ ਮਾਣ ਹੋਇਆ ਹੈਗਾ ਆ। ਤਾਂ ਇਹ ਅਸਲ 'ਚ ਕੁਛ ਲੋਕ ਨੇ ਜਿਹੜੇ ਸਾਡੇ ਸਮਾਜ ਦੇ ਅੰਦਰ ਜਦੋਂ ਉਹ ਕਬੱਡੀ ਖੇਡਣ ਜਾਂਦੇ ਤਾਂ ਉਹ ਕਬੱਡੀ ਦੀ ਕੁੜੀਆਂ ਦੀ ਖੇਡ ਦੇਖਣ ਨਹੀਂ ਜਾਂਦੇ, ਕੁੜੀਆਂ ਦਾ ਸਰੀਰ ਦੇਖਣ ਜਾਂਦੇ ਆ। ਇਹ ਗੰਦੀ ਨਜ਼ਰ ਵਾਲੇ ਲੋਕ ਨੇ ਜਿਨ੍ਹਾਂ ਨੂੰ ਜਿਹੜੇ ਆ ਪੂਰੇ ਕੱਪੜਿਆਂ ਦੇ ਅੰਦਰ ਵੀ ਜਿਹੜੀ ਆ ਉਹਨਾਂ ਦੀ ਗੰਦੀ ਨਜ਼ਰ ਜਿਹੜੀ ਆ ਉਹ ਸਕੈਨਿੰਗ ਕਰਦੀ ਹੈ ਸਾਡੀਆਂ ਕੁੜੀਆਂ ਦੀ। ਤਾਂ ਦੂਸਰੀ ਜਿਹੜੀ ਚੀਜ਼ ਆ ਇਹ ਉਹੀ ਲੋਕ ਨੇ ਜਿਹੜੇ ਆਪ ਇਹ ਵੀਡੀਓਜ਼ ਬੈਠ ਕੇ ਦੇਖਦੇ ਆ ਅਤੇ ਅੱਜ ਉਹ ਸਮਾਜ ਨੂੰ ਦੱਸਣ ਲੱਗੇ ਹੋਏ ਆ ਵੀ ਇਹ ਕੁੜੀਆਂ ਖਰਾਬ ਨੇ। ਜਾਂ ਤੁਸੀਂ ਜਿਹੜੀ ਉਹ ਜਨਤਾ ਜਿਹੜੀ ਸਵਾਦ ਲੈ ਰਹੀ ਆ ਤੁਸੀਂ ਉਹਨੂੰ ਕਿਵੇਂ ਬਰੀ ਕਰ ਰਹੇ ਹੋ? ਤੁਸੀਂ ਇਸ ਸਾਰੇ ਨੂੰ ਇਸ ਘੇਰੇ 'ਚ ਲੈ ਕੇ ਆਓ, ਉਸ ਪ੍ਰਬੰਧ ਨੂੰ ਘੇਰੇ 'ਚ ਲੈ ਕੇ ਆਓ, ਫਿਰ ਅਸੀਂ ਤੁਹਾਡੇ ਨਾਲ ਖੜਾਂਗੇ, ਅਸੀਂ ਤੁਹਾਡੇ ਨਾਲ ਆ ਕੇ ਲੜਾਈ ਕਰਾਂਗੇ। ਤੁਸੀਂ ਪ੍ਰਬੰਧ ਨੂੰ ਘੇਰੇ 'ਚ ਲਿਆਓ ਪਰ ਤੁਸੀਂ ਇੱਕ ਜਿਹੜਾ ਇੱਕ ਹਿੱਸਾ ਆ ਉਹਨੂੰ ਟਾਰਗੇਟ ਕਰਕੇ ਇਹ ਬਰਦਾਸ਼ਤਯੋਗ ਨਹੀਂ ਹੈ। ਸੋ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੈਟਫਾਰਮ ਆ, ਸਾਡੇ ਕੋਲ ਯੂਟਿਊਬ ਵਰਗੇ ਫੇਸਬੁੱਕ ਵਰਗੇ ਵਧੀਆ ਪਲੈਟਫਾਰਮ ਆ। ਇਹਨਾਂ ਪਲੈਟਫਾਰਮਾਂ ਰਾਹੀਂ ਸਾਨੂੰ ਚੰਗੀ ਗੱਲ ਅੱਗੇ ਲੈ ਕੇ ਆਉਣੀ ਚਾਹੀਦੀ ਆ। ਜੇ ਕਿਸੇ ਗੱਲ ਨਾਲ ਸਾਡਾ ਕਿਸੇ ਵਿਚਾਰ ਨਾਲ ਸਾਡਾ ਵਿਰੋਧ ਵੀ ਆ ਤਾਂ ਟ੍ਰੋਲਿੰਗ ਕਰਨ ਦੀ ਬਜਾਏ ਕੋਈ ਸਾਰਥਕ ਬਹਿਸ ਚਲਾਈ ਜਾ ਸਕਦੀ ਆ। ਟ੍ਰੋਲਿੰਗ ਕਰਨਾ ਕੋਈ ਮਸਲੇ ਦਾ ਹੱਲ ਨਹੀਂ ਹੈ। ਸੋ ਇਹ ਸਾਰੇ ਮਸਲੇ 'ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਫੈਮਿਨਿਜ਼ਮ ਬਾਰੇ, ਔਰਤਾਂ ਦੇ ਜੋ ਮੌਜੂਦਾ ਹਾਲਾਤ ਨੇ ਸਮਾਜ ਦੇ ਵਿੱਚ, ਨੰਗੇਜ਼ ਬਾਰੇ, ਪੋਰਨੋਗ੍ਰਾਫੀ ਬਾਰੇ, ਇਹਦੇ ਬਾਰੇ ਇੱਕ ਬਹਿਸ ਜ਼ਰੂਰ ਹੋਣੀ ਚਾਹੀਦੀ ਆ। ਪਰ ਟ੍ਰੋਲਿੰਗ ਉਹ ਬਿਲਕੁਲ ਵੀ ਉਹ ਬਰਦਾਸ਼ਤ ਨਹੀਂ ਕੀਤੀ ਜਾਣੀ ਚਾਹੀਦੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੋ ਵੀ ਤੁਹਾਡੇ ਆ ਵਿਚਾਰ ਨੇ, ਕੋਈ ਰਾਏ ਨੇ ਜਾਂ ਕੋਈ ਸਵਾਲ ਨੇ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਸਾਨੂੰ ਦੱਸੋ ਜੀ। ਔਰ ਅਮਨ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਸਮਾਂ ਦਿੱਤਾ। ਸੋ ਜੁੜੇ ਰਹੋ ਦੁਨੀਆ ਦੇ ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।